ਵਾਰ ਵਾਰ ਛਿੱਕਾਂ ਆਉਣੀਆਂ, ਪੁਰਾਣਾ ਰੇਸ਼ਾ, ਵਾਰ ਵਾਰ ਐਲਰਜੀ ਹੋਣੀ। ਜੇ ਤੁਹਾਨੂੰ ਵੀ ਇਹ ਦਿੱਕਤ ਹੈ ਤਾਂ ਤੁਹਾਨੂੰ ਵਾਰ ਵਾਰ ਦਵਾਈ ਲੈਣ ਦੀ ਜਾਂ ਐਂਟੀਬਾਇਓਟਿਕ ਖਾਣ ਦੀ ਲੋੜ ਨਹੀਂ ਹੈ। ਤੁਸੀਂ ਕਰਨਾ ਕੀ ਹੈ, 100 ਗ੍ਰਾਮ ਬਦਾਮ, 100 ਗ੍ਰਾਮ ਖਸਖਸ, 100 ਗ੍ਰਾਮ ਭੁੱਜੇ ਹੋਏ ਚਨੇ, 30 ਗ੍ਰਾਮ ਤੁਸੀਂ ਲੈਣੀ ਹੈ ਜੀ ਕਾਲੀ ਮਿਰਚ, 30 ਗ੍ਰਾਮ ਸੌਂਫ। ਜੇ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਤੁਸੀਂ ਧਾਗੇ ਵਾਲੀ ਮਿਸ਼ਰੀ, ਇਹ ਸਾਰਾ ਕੁਛ ਪੀਸ ਕੇ ਤੁਸੀਂ ਰੱਖ ਲੈਣਾ ਅਤੇ ਇੱਕ ਚਮਚ ਸਵੇਰੇ ਸ਼ਾਮ ਖਾਣਾ ਤੋਂ ਪਹਿਲਾਂ 1 ਘੰਟਾ ਪਹਿਲਾਂ ਤੁਸੀਂ ਰੋਜ਼ ਲੈਣਾ। ਲਗਾਤਾਰ ਮਹੀਨਾ ਡੇਢ ਮਹੀਨਾ ਖਾਓ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੁਹਾਨੂੰ ਹੋਰ ਕੋਈ ਦਵਾਈ ਲੈਣ ਦੀ ਬਿਲਕੁਲ ਲੋੜ ਨਹੀਂ ਹੈ। ਬਹੁਤ ਹੀ ਵਧੀਆ ਅਤੇ ਕਾਰਗਰ ਨੁਸਖਾ ਹੈ ਇਹ।